ਹਿਚਕੀ ਦੇ ਹਵਾਲੇ ਦੇ ਨਾਲ ਨਾ ਮੁਫੀਦ ਮਾਲੂਮਾਤ ਹੋਣਗੀਆਂ ਭਰਾ ਜੀ ਇਸ 1 ਮਿੰਟ ਦੇ ਵਿੱਚ। ਅਗਰ ਮੇਰੇ ਕਿਸੇ ਭੈਣ ਭਰਾ ਨੂੰ ਐਵੇਂ ਹਿਚਕੀ ਲੱਗੀ ਰਹਿੰਦੀ ਏ ਜਾਂ ਵੈਸੇ ਵੀ ਮਾਲੂਮਾਤ ਦੀ ਹੱਦ ਤੱਕ ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਜ਼ਿੰਦਗੀ ਦੇ ਵਿੱਚ ਕਦੀ ਕੰਮ ਆ ਜਾਏਗੀ। ਅਗਰ ਕਿਸੇ ਨੂੰ ਹਿਚਕੀ ਲੱਗੀ ਹੋਵੇ ਤੇ 3 ਫਾਰਮੂਲੇ ਦੱਸਣ ਲੱਗਾ, ਜਿਨ੍ਹਾਂ ਦੇ ਵਿੱਚੋਂ ਮਰਜ਼ੀ ਇੱਕ ਅਪਲਾਈ ਕਰ ਲਿਆ ਜੇ, ਅੱਲਾ ਦੀ ਰਹਿਮਤ ਹੋ ਜਾਏਗੀ। ਕਰਨਾ ਕੀ ਹੈ, ਪਹਿਲੇ ਨੰਬਰ ਤੇ ਹੈਗਾ ਕਿ ਆਪਣਾ ਸਾਹ ਡੱਕਣਾ ਹੈ। ਜਿਸ ਭੈਣ ਭਰਾ ਨੂੰ ਹਿਚਕੀ ਦਾ ਮਸਲਾ ਹੈ ਨਾ, ਇਹ ਅੰਦਰ ਨੂੰ ਸਾਹ ਲਿਜਾਣਾ ਹੈ ਤੇ ਜਿੰਨੀ ਦੇਰ ਲੰਮਾ ਕਰ ਸਕਦੇ ਹੋ ਓਨਾ ਜ਼ਿਆਦਾ ਬਿਹਤਰ ਹੈਗਾ। ਸਾਹ ਨੂੰ ਇਸ ਤਰ੍ਹਾਂ ਅੰਦਰ ਖਿੱਚਣਾ, ਇੰਜ ਵਾਹਵਾ ਲੰਮਾ ਜਿੰਨਾ ਕੁ ਕਰ ਸਕਦੇ ਹੋ ਕਰੋਗੇ ਨਾ, ਅੱਲਾ ਦੀ ਰਹਿਮਤ ਨਾਲ ਹਿਚਕੀ ਵਾਸਤੇ ਤੁਹਾਨੂੰ ਕੋਈ ਹੋਰ ਫਾਰਮੂਲਾ ਲਾਉਣ ਦੀ ਲੋੜ ਨਹੀਂ ਪਏਗੀ। ਦੂਸਰੇ ਨੰਬਰ ਦੇ ਉੱਤੇ ਠੰਡਾ ਪਾਣੀ ਲੈਣਾ ਹੈ, ਉਹਦੇ ਨਿੱਕੇ ਨਿੱਕੇ ਘੁੱਟ ਪੀਣੇ ਨੇ, ਇਨਸ਼ਾਅੱਲਾ ਉਸੇ ਵਕਤ ਅਫਾਕਾ ਹੋ ਜਾਏਗਾ। ਤੇ ਤੀਸਰਾ ਟੋਟਕਾ ਜਿਹੜਾ ਤੁਹਾਨੂੰ ਮੈਂ ਦੱਸਣ ਲੱਗਾ ਨਾ, ਉਹ ਵੀ ਆਸਾਨ ਹੀ ਹੈ। ਘਰ ਦੇ ਵਿੱਚ ਨਿੰਬੂ ਮੌਜੂਦ ਹੋਏਗਾ ਜਨਾਬ, ਇੰਜ ਕਰਕੇ ਨਿੰਬੂ ਕੱਟੋ ਤੇ ਡਾਇਰੈਕਟ ਮੂੰਹ ਦੇ ਵਿੱਚ ਉਹਨੂੰ ਨਿਚੋੜ ਲਓ। ਤਿੰਨਾਂ ਦੇ ਵਿੱਚੋਂ ਜਿਹੜਾ ਕਰ ਸਕਦੇ ਹੋ ਕਰ ਲਿਆ ਜੇ, ਇਨਸ਼ਾਅੱਲਾ ਅੱਲਾ ਦੀ ਰਹਿਮਤ ਹੋ ਜਾਏਗੀ। ਮੈਨੂੰ ਸਿਰਫ ਢੇਰ ਸਾਰੀਆਂ ਦੁਆਵਾਂ 'ਚ ਯਾਦ ਰੱਖਿਆ ਜੇ। ਮੇਰਾ ਭਰਾ ਜਾਂ ਭੈਣ ਮੈਨੂੰ ਕਿੱਥੋਂ ਵੇਖਣ ਦਿਆ ਜ਼ਰਾ ਕਮੈਂਟ ਸੈਕਸ਼ਨ ਦੇ ਵਿੱਚ ਲਾਜ਼ਮੀ ਦੱਸਿਆ ਜੇ। ਨਾਲੇ ਇੱਕ ਗੱਲ ਜਿਹੜੀ ਹੈ ਨਾ ਉਹ ਬੜੀ ਜ਼ਰੂਰੀ ਤੁਸੀਂ ਦੱਸਣੀ ਹੈ ਕਿ ਮੈਂ ਜਿਹੜੀਆਂ ਵੀਡੀਓ ਬਣਾਉਣੀਆਂ ਵਾ ਇਹ ਕੋਈ ਫਾਇਦਾ ਵੀ ਦੇਣ ਦੀਆਂ ਨੇ ਜਾਂ ਨਹੀਂ, ਜ਼ਰਾ ਕਮੈਂਟ 'ਚ ਲਾਜ਼ਮੀ ਦੱਸ ਦਿਆ ਜੇ।